स्वागत है जी एक बार फिर आप सब का अज्ज इस सैगमेंट में। मेरे साथ देने के जयेंद्र पांगली जिहड़े कि क्लिनिकल काउंसलर ने, तो अज्ज असीं फोकस करके गलबात करांगे एक बहुत ही इंपॉर्टेंट इशूज उत्ते जिहड़े कि अज्ज घरां दे विच सानूं फेस करनी पै रही है। माँ प्यो बड़े चाह नाल विआह करदे ने बच्चे का, पर अगले दो तीन दिनों बाद ही सुनन नूं मिल जांदा कि बच्चा तां छड के चले गया। पेरेंट्स की यह कोशिश है कि बच्चे नाल रहन, पर बच्चे जिहड़े ने उह चाहुंदे ने आज़ाद रहना, फ्रीडम विच रहना। कई थावां उत्ते जेकर पेरेंट्स के नाल बच्चे रह भी जाते हैं तो कॉन्फ्लिक्ट सामने आ जाते हैं, जिस कारण टकरार बढ़ता है। की होया साडे उस होमोजीनियस सेटअप को, की कारण है कि साडे बच्चे जिहड़े ने वो पेरेंट्स नाल रहना पसंद नहीं करते? की आग्या दे देनी चाहिए उन्हां नूं अलग होण दी, या फिर वो बच्चों नूं अपने नाल ही रखना चाहिए? इस मानसिकता दे विच की परिवर्तन लियाण दी लोड़ है? आओ इस उत्ते फोकस करके गलबात करते हैं जयेंद्र पांगली नाल। जयम जी, वेलकम टू द प्रोग्राम। थैंक यू। सो सिचुएशन बड़ी यू नो नाजुक है। माँ प्यो लखां ही डॉलर खर्च के जी विआह करदे ने, तो सुनन नूं मिलदा जी बच्चे ने तो पहले ही कोई अपार्टमेंट रखा सी, आए जदों रिश्तेदार भी नहीं अजे गए होंदे तो बच्चा मूव भी कर जांदा है, विच अफेक्ट्स द सेल्फ एसटीम ऑफ द पेरेंट्स एंड उन्हां दी ईगो भी बहुत हर्ट होंदी हैगी। इस मतलब दसो तुसीं कि इहो जिहे केसिस कोई वध रहे ने अपनी कम्युनिटी दे विच, तुहाडे कोल इहो जिहे केसिस दे उत्ते कोई डिस्कशन हो रही है जी? हाँ जी, मेरे को एक्चुअली रिलेशनशिप जो कपल्स काउंसलिंग वास्ते रिलेशनशिप इशूज आ रहे हैं ना, उहदे विच लिविंग विद पेरेंट्स इज प्लेइंग अ ह्यूज रोल। ओके, व्हेन आई से प्लेइंग ह्यूज रोल, वो कॉन्फ्लिक्ट ओके जिहड़ा हैगा आ, सो उहदे विच किन्ना कई चीज़ा हैगियां जिन्हां दा ये जदों पेरेंट्स दे नाल रहिंदे आ जिहड़े रीजनस हैगे आ ना। सो सब तो पहला ये हैगा, हुण तुसीं फॉर एग्जाम्पल कोई कपल है वो इकट्ठे रह रहे हैं, ठीक है ना, उन्हां दी अटोनमी आ, वो लड़की आ, शी इज़ इंडिपेंडेंट, शी इज़ द वे शी वॉन्ट्स टू ड्रेस अप, जिवें उन्हें उठना आ, खाना बनाना आ, जो भी है, ठीक है ना। तो उस तो बाद पेरेंट्स कई बार है, पेरेंट्स इंडिया तो आ रहे हैं, स्पॉन्सर किया है ना, डजन मैटर चाहे इंडिया तो इतने जिवें नाल जे रह रहे हैगे है ना, तो वो ऑल ऑफ अ सडन एक तो एडजस्टमेंट है नैचुरली। हुण एग्जाम्पल किज मोस्टली इत्थे हुण सारे लड़कियां भी काम करदे आ, लड़के यू हैव टू है ना, इंडिपेंडेंट आ, सो उत्थे इस अपना जिहड़ा सोसाइटी एज अ सोसाइटी जदों वो मैसेज मिल रहा ना बी यूर ऑन योर ओन, ठीक है ना, यू कैन डू दिस, वो इंडिविजुअलिज्म आ, राइट, ठीक है ना, वो मैसेज है, वो ग्रोइंग अप वो मैसेज हैगा आ। हुण छोटे हुंदे तो ही बच्चे आ जदों कम करदे आ, तुसीं इत्थे देखिया होगा जे किसे कोले जॉब है, उन्होंने पेरेंट्स कहना नहीं मैं तो अपने अपने पैसे कमा रहा मैं जो मर्जी करा, ठीक है ना। सो वो जो कॉन्सैप्ट आ वो जो डिवेलप हो गया एक किस्म का, ठीक है ना, इंडिपेंडेंस भी, आई कैन डू व्हाटएवर आई वांट टू डू, किसी होर तो सुनना यू कैन डू दिस यू कैन डू दैट है ना। मेरे को फॉर एग्जाम्पल यू नो रियली नाइस गर्ल, यू नो वैल एजुकेटेड, गुड जॉब एंड एवरीथिंग, शी हेल्प्ड हर हस्बैंड स्पॉन्सरिंग पेरेंट्स है ना, इंडिया तो दोनों ने हार्ड वर्क किया, उन्हें सपोर्ट की अपने हस्बैंड को पढ़ने वास्ते एवरीथिंग। ਜਦੋਂ ਪੇਰੈਂਟਸ ਆ ਗਏ ਤਾਂ ਉਹ ਜਦੋਂ ਵੀ ਘਰ ਜਾਂਦੀ ਸੀ ਦੈਨ ਦ ਫਸਟ ਥਿੰਗ ਵਾਸ ਸ਼ੀ ਹੈਜ਼ ਟੂ ਕਵਰ ਹਰ ਹੇਅਰ, ਸ਼ੀ ਇਜ਼ ਨਾਟ ਯੂਜ਼ ਟੂ ਇਟ, ਰਾਈਟ। ਸੋ ਉਹਦੇ ਨਾਲ ਫਿਰ ਮਦਰ ਇਨ ਲਾ ਆਇਆ, ਉਹਨੇ ਹੌਲੀ ਹੌਲੀ ਉਹ ਆਪਣੇ ਬੇਟੇ ਨੂੰ ਕਹਿਣਾ, ਉਹਨੇ ਫਿਰ ਜਾ ਕੇ ਉਹਨੂੰ ਕਹਿਣਾ, ਠੀਕ ਹੈ ਨਾ। ਉਹ ਕਮਿਊਨੀਕੇਸ਼ਨ ਜਿਹੜੀ ਆ ਉਹ ਕੌਨਫਲਿਕਟ ਉਹ ਹੈ ਤਾਂ ਬਹੁਤ ਮਾਮੂਲੀ ਗੱਲ ਜੇ ਸੋਚਿਆ ਜਾਵੇ ਇੱਕ ਕਿਸਮ ਦੀ, ਕਿੰਨੇ ਕੁ ਅਸੀਂ ਆਪਣੇ ਘਰਾਂ ਦੇ ਵਿੱਚ ਰੈਡੀ ਹੁੰਦੇ ਆ ਇਹਨਾਂ ਇਸ਼ੂਜ਼ ਉੱਤੇ ਗੱਲਬਾਤ ਕਰਨ ਲਈ, ਸਵਾਲ ਇਹ ਖੜਾ। ਹਾਂਜੀ, ਸੋ ਉਹ ਛੋਟੀ ਛੋਟੀ, ਹੁਣ ਇੱਕ ਵਾਰੀ ਤੁਸੀਂ ਉਹਨੂੰ ਟੋਕਤਾ ਆ, ਹੁਣ ਉਹ ਲੜਕੀ ਆ ਪੜ੍ਹੀ ਲਿਖੀ ਆ, ਉਹਨੂੰ ਲੱਗ ਰਿਹਾ ਵੀ ਇਹ ਗੱਲ ਮੈਨੂੰ ਕਿਉਂ ਨਹੀਂ ਆ ਕੇ ਡਾਇਰੈਕਟਲੀ ਗਈ, ਇਫ ਦੇਅਰ ਇਜ਼ ਐਨ ਇਸ਼ੂ, ਆਈਵ ਡਨ ਸੋ ਮਚ, ਮੈਂ ਹੈਲਪ ਕੀਤੀ ਆ, ਸਪੋਂਸਰ ਕੀਤਾ ਆ, ਸਾਰਾ ਕੁਛ ਕੀਤਾ ਆ, ਵੀ ਮੈਨੂੰ ਹਜੇ ਤੱਕ ਆਪਣਾ ਨਹੀਂ ਸਮਝਿਆ, ਰਾਈਟ, ਠੀਕ ਹੈ ਨਾ, ਵੀ ਤੁਸੀਂ ਆਪਣੇ ਬੇਟੇ ਨੂੰ ਜਾ ਕੇ ਕਿਹਾ। ਸੋ ਆਲਰੇਡੀ ਉਹ ਰਿਫਟ ਰਿਲੇਸ਼ਨਸ਼ਿਪ ਦੇ ਵਿੱਚ ਉਹ ਹੋ ਗਿਆ ਵੀ ਆਈ ਡੋਂਟ ਫਿਟ ਇਨ, ਹੈ ਨਾ। ਸੋ ਉਹਦੇ ਨਾਲ ਉਹਨਾਂ ਦੀ ਰਿਲੇਸ਼ਨਸ਼ਿਪ ਦੇ ਵਿੱਚ ਇਸ਼ੂ ਆਉਣਾ ਹੀ ਹੈਗਾ ਆ, ਠੀਕ ਹੈ ਨਾ। ਸੋ ਹੁਣ ਜਿਹੜਾ ਲੜਕਾ ਆ ਹੀ ਸਟਕ, ਕਿਉਂਕਿ ਉਹ ਲੋਇਲ ਹੈ, ਉਹ ਹੈ ਵੀ ਓਕੇ ਮੇਰੀ ਰਿਸਪੋਂਸੀਬਿਲਟੀ ਮੇਰੇ ਪੇਰੈਂਟਸ ਆ, ਹੈ ਨਾ, ਉਹ ਆਪਣੀ ਜਗ੍ਹਾ 'ਤੇ ਠੀਕ ਹੈ, ਠੀਕ ਹੈ ਨਾ, ਜੋ ਮਾਂ ਪਿਓ ਨੇ ਉਹਨਾਂ ਨੂੰ ਪਾਲਿਆ ਆ, ਸਾਰਾ ਕੁਛ ਕੀਤਾ ਆ, ਗਿਵਨ ਗੁੱਡ ਵੈਲਿਊਜ਼ ਇਨ ਦਿਸ ਪਰਸਨ, ਹੀ ਸਟਿਕਿੰਗ ਟੂ ਦੈਟ, ਠੀਕ ਹੈ ਨਾ। ਹੁਣ ਪਾਰਟਨਰ ਕਹਿ ਰਹੀ ਆ ਆਈ ਕੈਨ ਲਿਵ ਵਿਦ ਯੂਰ ਮਾਮ ਔਰ ਯੂਰ ਡੈਡ, ਹੈ ਨਾ। ਸੋ ਉੱਥੇ ਉਹ ਚੋਇਸ ਕੀ ਹੈਗੀ ਆ ਉਹਨਾਂ ਕੋਲ, ਠੀਕ ਹੈ ਨਾ। ਤਾਂ ਓਨਲੀ ਚੋਇਸ ਇਜ਼ ਦੇ ਹੈਵ ਟੂ ਟਾਕ ਅਬਾਊਟ ਦੋਜ਼ ਇਸ਼ੂਜ਼, ਇਹ ਕਿੰਨਾ ਕੁ ਇੰਪੋਰਟੈਂਟ ਹੈਗਾ ਆ, ਜਿਹੜਾ ਤੁਸੀਂ ਛੋਟੀ ਛੋਟੀ ਗੱਲ 'ਤੇ ਰੋਕਣਾ ਟੋਕਣਾ ਤੁਸੀਂ ਇੱਕ ਦੂ। ਸੋ ਉਹਦੇ ਵਿੱਚ ਉਹ ਲੜਕੀ ਨੂੰ ਵੀ ਥੋੜ੍ਹਾ ਹੈ ਵੀ ਓਕੇ ਆਪਾਂ ਕਿਸੇ ਨੂੰ ਚੇਂਜ ਨਹੀਂ ਕਰ ਸਕਦੇ, ਹੈ ਨਾ, ਕਿਉਂਕਿ ਜੋ ਟ੍ਰੈਡੀਸ਼ਨਲ ਜਿਹੜਾ ਮਾਇੰਡ ਸੈੱਟ ਹੈਗਾ ਆ ਉਹਨੂੰ ਆਪਾਂ ਚੇਂਜ ਨਹੀਂ ਕਰ ਸਕਦੇ, ਪਰ ਨਾਟ ਟੂ ਅਲਾਓ ਦੈਟ
ਟੂ ਟੇਕ ਓਵਰ ਪਰ ਉਹ ਕੁਦਰਤੀ ਅਟੈਨਸ਼ਨ ਤਾਂ ਹੋਣੀ ਹੈ ਠੀਕ ਹੈ ਨਾ ਸੋ ਇਹ ਇੱਕ ਮੈਂ ਦੇਖਿਆ ਵੀ ਇਹ ਕਾਫੀ ਪ੍ਰੋਬਲਮ ਆ ਰਹੀ ਆ ਜਾਂ ਦੂਸਰਾ ਆ ਲੜਕੀ ਦੀ ਮਦਰ ਹੋ ਸਕਦੀ ਆ ਇੰਟਰਫੀਅਰਿੰਗ ਜੀ ਠੀਕ ਹੈ ਨਾ ਹੁਣ ਜੇ ਮੰਨ ਲਓ ਉਹ ਲੜਕੀ ਆ ਤਾਂ ਉਹਨੂੰ ਪਤਾ ਉਹ ਸ਼ੀ ਇਜ਼ ਨਾਟ ਕੰਫਰਟੇਬਲ ਟਾਕਿੰਗ ਟੂ ਐਨੀਬਡੀ ਉਹਨੇ ਕਿਹਦੇ ਕੋਲ ਗੱਲ ਕਰਨੀ ਆ ਸ਼ੀ ਇਜ਼ ਕੈਨ ਟਾਕ ਟੂ ਹਰ ਮਮ ਜੇ ਮਮ ਹੈਗੀ ਆ ਸਿਸਟਰ ਜਾਂ ਸੋ ਜੇ ਹੁਣ ਉਹ ਮਦਰ ਇਨ ਲਾ ਹੈਗੀ ਆ ਜੇ ਤਾਂ ਉਹ ਪਰਸਨ ਜਿਹੜਾ ਆ ਉਹਨਾਂ ਨੂੰ ਬੈਠ ਕੇ ਬੱਚੇ ਨੂੰ ਸਮਝਾਊਗਾ ਤਾਂ ਸਮਝਣਾ ਪਰ ਜੇ ਉਹਨੂੰ ਕਹਿਣਾ ਵੀ ਨਹੀਂ ਨਹੀਂ ਯੂ ਨੋ ਲਾਈਕ ਯੂ ਨੀਡ ਟੂ ਗੈਟ ਆਊਟ ਆਫ ਦਿਸ ਅਸੀਂ ਤੈਨੂੰ ਪੜ੍ਹਾਈ ਲਿਖਾਈ ਕਾਹਦੇ ਵਾਸਤੇ ਕਰਾਈ ਯੂ ਕੈਂਟ ਈਵਨ ਸਟੈਂਡ ਅਪ ਫੋਰ ਯੂਰਸੈਲਫ ਠੀਕ ਹੈ ਨਾ ਸੋ ਉਹਦੇ ਵਿੱਚ ਉਹ ਮੈਸੇਜਿਸ ਜਿਹੜੇ ਮਿਲਦੇ ਆ ਜੀ ਠੀਕ ਹੈ ਨਾ ਉਹ ਜਦੋਂ ਆਪਾਂ ਆਪਣੇ ਆਲੇ ਦੁਆਲੇ ਜਾਣਦੇ ਪਛਾਣਦੇ ਹਨ ਉਹਨਾਂ ਦੇ ਨਾਲ ਤੁਸੀਂ ਆਪਣਾ ਇਸ਼ੂ ਡਿਸਕਸ ਕਰਦੇ ਆ ਉਹ ਐਕਚੁਲੀ ਹੋਰ ਉਲਝਦਾ ਆ ਸੋ ਉਸ ਕਰਕੇ ਮੇਰੀ ਤਾਂ ਇੱਕੋ ਸੁਜੈਸ਼ਨ ਹੈਗੀ ਆ ਵੀ ਜਦੋਂ ਤੁਹਾਨੂੰ ਇੱਦਾਂ ਦਾ ਕੁਐਸਚਨ ਦਾ ਗੋ ਫੋਰ ਕਾਉਂਸਲਿੰਗ ਬਿਕੋਜ਼ ਤੁਹਾਡਾ ਨਿਊਟਰਲ ਪਰਸਪੈਕਟਿਵ ਹੈ ਯੂ ਕੈਨ ਸਿਟ ਡਾਊਨ ਸੋ ਹੁਣ ਮੇਰੇ ਕੋਲ ਜਦੋਂ ਕਪਲ ਇਟ ਵਾਜ਼ ਵੈਰੀ ਪ੍ਰੈਕਟੀਕਲ ਇਸ਼ੂ ਸੀਗਾ ਉਹਨਾਂ ਦੇ ਲਈ ਠੀਕ ਹੈ ਨਾ ਸੋ ਉਸ ਤੋਂ ਬਾਅਦ ਹੋਰ ਪ੍ਰੋਬਲਮ ਆ ਰਹੀ ਆ ਫਾਈਨੈਂਸ਼ੀਅਲ ਯੂ ਨੋ ਹੁਣ ਦੋ ਜਣੇ ਪਹਿਲਾਂ ਕਮਾ ਰਹੇ ਸੀ ਹੁਣ ਤਿੰਨ ਜਣੇ ਨਾਲ ਹੋਰ ਆ ਕੇ ਰਹਿ ਰਹੇ ਨੇ ਠੀਕ ਹੈ ਨਾ ਸੋ ਐਂਡ ਦ ਗਰਲ ਫੀਲਸ ਸਫੋਕੇਟਡ ਸ਼ੀ ਡਜ਼ਨਟ ਫੀਲ ਉਹਦੀ ਆਪਣੀ ਸਪੇਸ ਹੈਗੀ ਆ ਠੀਕ ਹੈ ਨਾ ਅਤੇ ਜਾਂ ਉਹਨੂੰ ਉਹ ਫਰੀਡਮ ਹੈ ਹੁਣ ਉਹਨਾਂ ਦਾ ਕਪਲ ਟਾਈਮ ਵੀ ਜਿਹੜਾ ਆ ਦੈਟਸ ਟੇਕਨ ਅਵੇ ਠੀਕ ਹੈ ਨਾ ਸੋ ਉਹ ਜਦੋਂ ਜਦੋਂ ਡਿਸਾਈਡ ਕਰਨਾ ਇਟਸ ਅ ਵੈਰੀ ਗੁੱਡ ਥਿੰਗ ਜਿਹੜੇ ਤੁਸੀਂ ਕਰ ਸਕਦੇ ਹੈਗੇ ਆ ਕਿਉਂਕਿ ਪੇਰੈਂਟਸ ਆਪਾਂ ਨੂੰ ਉਹਨਾਂ ਨੇ ਬਹੁਤ ਕੁਛ ਕੀਤਾ ਹੈ ਨਾ ਠੀਕ ਹੈ ਨਾ ਪਰ ਉਹ ਪੇਰੈਂਟਸ ਦੀ ਵੀ ਰਿਸਪੋਂਸੀਬਿਲਟੀ ਹੈਗੀ ਆ ਵੀ ਉਹ ਬੱਚਿਆਂ ਨੂੰ ਤੁਸੀਂ ਉਹਨਾਂ ਨੂੰ ਉਹ ਫਰੀਡਮ ਵੀ ਉਹਨਾਂ ਨੂੰ ਦਿਓ ਜੇ ਤੁਸੀਂ ਉਹਨਾਂ ਨੂੰ ਰੇਜ਼ ਕੀਤਾ ਆ ਠੀਕ ਹੈ ਨਾ ਉਸ ਤਰੀਕੇ ਨਾਲ ਤੁਸੀਂ ਰੇਜ਼ ਕੀਤਾ ਹੈਗਾ ਆ ਤਾਂ ਯੂ ਹੈਵ ਟੂ ਲੈਟ ਦਮ ਬੀ ਹੂ ਦੇ ਆਰ ਐਬਸੋਲੂਟਲੀ ਕਿਉਂਕਿ ਰਿਸਪੈਕਟ ਡਿਮਾਂਡ ਜਦੋਂ ਕੀਤੀ ਜਾਂਦੀ ਹੈ ਤਾਂ ਕਿੰਨੀ ਕੁ ਦੇਰ ਤੁਸੀਂ ਲੈ ਸਕਦੇ ਹੋ ਅਲਟੀਮੇਟਲੀ ਕੌਨਫਲਿਕਟ ਆਏਗਾ ਹੀ ਆਏਗਾ ਹਾਂਜੀ ਪਰ ਦੂਸਰੇ ਪਾਸੇ ਵਿਆਹ ਤੋਂ ਬਾਅਦ ਇਮੀਡੀਏਟਲੀ ਜਦੋਂ ਬੱਚੇ ਜਾਣਾ ਚਾਹੁੰਦੇ ਨੇ ਸੋ ਤੁਹਾਡਾ ਕਾਉਂਸਲਿੰਗ ਐਕਸਪੀਰੀਅੰਸ ਕੀ ਕਹਿੰਦਾ ਜੀ ਕਿ ਉਹਨਾਂ ਨੂੰ ਅਲਾਓ ਕਰ ਦੇਣਾ ਚਾਹੀਦਾ ਕਿ ਗਿਵ ਦੈਮ ਸਮ ਸਪੇਸ ਲੈਟ ਦੈਮ ਲਿਵ ਐਂਡ ਟਰਾਈ ਐਂਡ ਫਾਈਂਡ ਆਊਟ ਫੋਰ ਦੈਮਸੈਲਵਸ ਐਂਡ ਜੇਕਰ ਵਾਪਸ ਆਉਣਾ ਹੋਏ ਤਾਂ ਮੋਸਟ ਵੈਲਕਮ ਹਾਂਜੀ ਆਈ ਥਿੰਕ ਇਹਦੇ ਵਿੱਚ ਹੋਰ ਕੋਈ ਚੋਇਸ ਹੈ ਵੀ ਨਹੀਂ ਕਿ ਪੇਰੈਂਟਸ ਦੇ ਕੋਲ ਰਾਈਟ ਕਿਉਂਕਿ ਉਹਨਾਂ ਨੇ ਤਾਂ ਜਾਣਾ ਆ ਤਾਂ ਜਾਣਾ ਆ ਇਫ ਦੇ ਆਲਰੇਡੀ ਹੈਡ ਅ ਪਲੇਸ ਹੈ ਨਾ ਠੀਕ ਹੈ ਨਾ ਪਰ ਆਈ ਥਿੰਕ ਉਹਦੇ ਵਿੱਚ ਬੱਚਿਆਂ ਨੂੰ ਵੀ ਜ਼ਰੂਰੀ ਆ ਟੂ ਡਿਸਕਸ ਦੈਟ ਵਿਦ ਦੇਅਰ ਪੇਰੈਂਟਸ ਰਾਈਟ ਕਿਉਂਕਿ ਆਪਾਂ ਇਕੱਲੇ ਪੇਰੈਂਟਸ ਨੂੰ ਨਹੀਂ ਕਹਿ ਸਕਦੇ ਹੈਗੇ ਉਹਦੇ ਵਿੱਚ ਜੇ ਲੜਕਾ ਆ ਦੈਨ ਹੀ ਨੀਡਸ ਟੂ ਸਿਟ ਡਾਊਨ ਐਂਡ ਸੇ this is what I'm deciding or I've talked to you know whoever my partner is as he try karna hai because we want to live you know separate theek hai na so kai wari actually that's not a bad thing ode vich thoda jehda relationship hai ga na oh at least oh maintain on a good terms theek hai na par je hun tusi haan ji je hun tusi ghar de vich oh ladki keh rahi hai bhi main ta reh hi nahi sakdi theek hai na ਪਰ ਉਹਨੂੰ ਫੋਰਸਫੁਲੀ ਯੂ ਆਰ ਪੁਟਿੰਗ ਪ੍ਰੈਸ਼ਰ ਔਨ ਦ ਸਨ ਠੀਕ ਹੈ ਨਾ ਤਾਂ ਉਹ ਕਿੰਨਾ ਕੁ ਚਿਰ ਤੁਸੀਂ ਜ਼ਬਰਦਸਤੀ ਕਰ ਸਕਦੇ ਹੋ ਉਹਦੇ ਲਈ ਉਹ ਸ਼ੀ ਇਜ਼ ਨਾਟ ਕੈਨ ਓਪਨ ਅਪ ਹੈ ਨਾ ਸੋ ਸੋਚ ਤਾਂ ਦੋਨਾਂ ਨੂੰ ਬਦਲਣ ਦੀ ਲੋੜ ਆ ਲੜਕੀ ਨੂੰ ਵੀ ਸੋਚਣ ਦੀ ਲੋੜ ਹੈਗੀ ਆ ਕਿਉਂਕਿ ਜੇ ਤੁਹਾਡੇ ਉਹਦੇ ਹਸਬੈਂਡ ਦਾ ਰਿਲੇਸ਼ਨਸ਼ਿਪ ਪੇਰੈਂਟਸ ਦੇ ਨਾਲ ਗੁੱਡ ਹੈਗਾ ਆ ਦੈਨ ਸ਼ੀ ਆਲਸੋ ਹੈਜ਼ ਟੂ ਮੇਕ ਐਫਰਟ ਹੈ ਨਾ ਪਰ ਉਹ ਐਫਰਟ ਜਿਹੜੀ ਆ ਪੇਰੈਂਟਸ ਵੱਲੋਂ ਵੀ ਹੋਣੀ ਚਾਹੀਦੀ ਆ ਬਿਲਕੁਲ ਜੀ ਇਟਸ ਅ ਟੂ ਵੇ ਕਮਿਊਨੀਕੇਸ਼ਨ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ ਦੋਨੋਂ ਹੱਥਾਂ ਨਾਲ ਹੀ ਵੱਜਦੀ ਹੈ ਪਰ ਇਹ ਸੱਸ ਨੂੰ ਦੇ ਕਿਸੇ ਤਾਂ ਸਦੀਆਂ ਤੋਂ ਚੱਲਦੇ ਆ ਰਹੇ ਨੇ ਲੇਕਿਨ ਇੱਥੇ ਕੁਝ ਹੋਰ ਹੀ ਸਮੱਸਿਆਵਾਂ ਹੈਗੀਆਂ ਨੇ ਸੋ ਕੀਪਿੰਗ ਪੇਸ ਵਿਦ ਦ ਚੇਂਜਿੰਗ ਸਰਕਮਸਟੈਂਸਿਸ ਆਪਣੇ ਮੈਂਟੈਲਿਟੀ ਵਿੱਚ ਦੋਨੋਂ ਹੀ ਸਾਈਜ਼ ਨੂੰ ਚੇਂਜ ਲੈਣਾ ਪਏਗਾ ਤਾਂ ਕਿ ਪੇਰੈਂਟਸ ਵੀ ਖੁਸ਼ ਰਹਿਣ ਅਤੇ ਬੱਚੇ ਵੀ ਖੁਸ਼ ਰਹਿਣ ਅਤੇ ਆਰਾਮ ਨਾਲ ਉਹ ਆਪਣਾ ਜੀਵਨ ਬਤੀਤ ਕਰ ਸਕਣ ਐਨੀਥਿੰਗ ਐਲਸ ਹਾਂਜੀ ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਵੀ ਐਡ ਕਰਨਾ ਚਾਹੁੰਦੀ ਹਾਂ ਕਿਉਂਕਿ ਹੁਣ ਦੇਖੋ ਜਦੋਂ ਬੱਚੇ ਆ ਜੇ ਡਾਟਰ ਨਾਲ ਰਹਿ ਰਹੇ ਆ ਨਾ ਅਤੇ ਉਹਨਾਂ ਦੇ ਲੜਕੀਆਂ ਆ ਲੜਕਾ ਹੈ ਨਹੀਂ ਗਾ ਹੈ ਨਾ ਹੁਣ ਉਹਦੇ ਵਿੱਚ ਉਹ ਲੜਕੀ ਦਾ ਕੋਈ ਕਸੂਰ ਨਹੀਂ ਗਾ ਲੇਕਿਨ ਬਾਰ ਬਾਰ ਤਾਨੇ ਮਾਰਨੇ ਪਰ ਉਹਨੂੰ ਬਾਰ ਬਾਰ ਤਾਨੇ ਮਾਰਨੇ ਆ ਤਾਂ ਉਹ ਯੂ ਆਰ ਪੁਸ਼ਿੰਗ ਦ ਪਰਸਨ ਅਵੇ ਈਵਨ ਦੋ ਸ਼ੀ ਇਜ਼ ਹੈਪੀ ਲਿਵਿੰਗ ਵਿਦ ਦ ਇਨ-ਲਾਜ਼ ਪਰ ਉਹ ਇੱਕ ਪੁਆਇੰਟ ਆ ਜਾਣਾ ਹੈਗਾ ਜਿੱਥੇ ਸ਼ੀ ਵਿਲ ਨਾਟ ਬੀ ਏਬਲ ਟੂ ਟੇਕ ਇਟ ਐਬਸੋਲੂਟਲੀ ਬਟ ਇਟ ਬੋਇਲਸ ਡਾਊਨ ਟੂ ਦ ਅੰਡਰਸਟੈਂਡਿੰਗ ਤੁਸੀਂ ਕਿਵੇਂ ਕਿ ਆਪਣੇ ਘਰ ਨੂੰ ਚਲਾਉਣਾ ਚਾਹੁੰਦੇ ਹੋ ਇੰਡੀਆ ਦੀ ਸੋਚ ਨੂੰ ਛੱਡ ਕੇ ਕਿਵੇਂ ਤੁਸੀਂ ਅਕੋਮੋਡੇਟ ਆਪਣੇ ਆਪ ਨੂੰ ਕਰਨਾ ਚਾਹੁੰਦੇ ਹੋ ਤਾਂ ਕਿ ਦੋਨੋਂ ਹੀ ਪਰਿਵਾਰ ਜਿਹੜੇ ਖੁਸ਼ਹਾਲ ਰਹਿਣ ਇਹ ਤੁਹਾਨੂੰ ਜ਼ਰੂਰ ਕੰਮ ਕਰਨਾ ਪਏਗਾ ਸ਼ੁਕਰੀਆ ਇੱਥੇ ਆ ਕੇ ਜੀ ਇਸ ਵਿਸ਼ੇ 'ਤੇ ਗੱਲਬਾਤ ਕਰਨ ਲਈ ਥੈਂਕ ਯੂ ਫੋਰ ਯੋਰ ਟਾਈਮ ਥੈਂਕ ਯੂ